ਕੀ ਹਾਲ ਆ ਬਈ ਸਾਰਿਆਂ ਦਾ। ਅੱਜ ਆਪਾਂ ਠੀਕ ਕਰਨ ਲੱਗੇ ਸਿਵਕ। ਆਪਣੀ ਘਰ ਦੀ ਗੱਡੀ ਆ, ਮਿਸਫਾਇਰਿੰਗ ਕਰਦੀ ਆ। 2 ਸਿਲੰਡਰਾਂ 'ਚੋਂ 1 ਸਿਲੰਡਰ ਜਮਾਂ ਹੀ ਬੰਦ ਆ ਅਤੇ 1 ਸਿਲੰਡਰ ਸਹੀ ਆ। ਪਲੱਗਾਂ ਅਤੇ ਕੋਇਲਾਂ 'ਚ ਸੀਗਾ ਤੇਲ ਬਹੁਤ ਜ਼ਿਆਦਾ, ਜਿਹਦਾ ਸਿੱਧਾ ਛੱਕ ਜਾਂਦਾ ਸੀ ਵੈਲਵ ਕਵਰ ਦੀਆਂ ਸੀਲਾਂ 'ਤੇ। ਵੈਲਵ ਕਵਰ 'ਚ 2 ਤਰ੍ਹਾਂ ਦੀਆਂ ਸੀਲਾਂ ਹੁੰਦੀਆਂ ਬਈ, ਇੱਕ ਤਾਂ ਆਊਟਰ ਬਾਊਂਡਰੀ 'ਤੇ ਹੁੰਦੀ ਆ ਗੈਸਕਿਟ, ਇੱਕ ਆ ਛੋਟੀਆਂ ਗੈਸਕਿਟਾਂ ਹੁੰਦੀਆਂ ਨੇ ਅੰਦਰ ਪਲੱਗਾਂ 'ਤੇ ਤੇਲ ਰੋਕਣ ਤੋਂ। ਇਹ ਡੈਮੇਜ ਸੀਗੀਆਂ ਇੰਪਰੋਪਰ ਇੰਸਟਾਲੇਸ਼ਨ ਦੀ ਵਜ੍ਹਾ ਨਾਲ ਪਹਿਲਾਂ ਤੋਂ, ਜਿਹਦੇ ਕਰਕੇ ਤੇਲ ਅੰਦਰ ਆਉਂਦੇ ਸੀ। ਆਪਾਂ ਦੋਨਾਂ ਨੂੰ ਕੱਢ ਕੇ ਨਵੀਆਂ ਪਾਤੀਆਂ, ਨਵੀਆਂ ਸੈੱਟ ਲੈ ਲਿਆ ਅਤੇ ਸਪਾਰਕ ਪਲੱਗ ਵੀ ਚਾਰੇ ਨਵੇਂ ਪਾਤੇ। ਵੈਲਵ ਕਵਰ ਨੂੰ ਅੰਦਰੋਂ ਸਾਫ਼ ਕਰਕੇ ਜਿੰਨਾ ਕੁ ਹੋ ਸਕੇ, ਕੋਈ ਜ਼ਰੂਰੀ ਨਹੀਂ ਹੁੰਦਾ, ਬਸ ਰੇਤਾ ਰੱਪਾ ਜਿਹੜਾ ਆਪਣੇ ਤੋਂ ਲੱਗ ਜਾਂਦਾ ਅੰਦਰ ਉਹਨੂੰ ਸਾਫ਼ ਕਰਨ ਵਾਸਤੇ। ਨਵੀਆਂ ਸੀਲਾਂ ਪਾ ਕੇ ਚੰਗੀ ਤਰ੍ਹਾਂ ਧਿਆਨ ਨਾਲ ਇੰਸਟਾਲ ਕਰਕੇ ਦੋਨੇ ਦੇ ਪਾਸੇ ਉਹਨਾਂ ਨੂੰ ਉੱਤੋਂ ਲੂਬਰੀਕੇਟ ਕਰਕੇ